ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਰਡ ਨਿਊਜ਼ ਤੇ ਮੈਂ ਤੁਹਾਡਾ ਨਾਮ ਰਮਨ ਬਾਜਵਾ। ਖਬਰਾਂ ਦੇ ਆਗਾਜ਼ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਣੇ ਹੁਣ ਤੱਕ ਦੀਆਂ ਹੈਡਲਾਈਨਸ ਤੇ। ਅਮਰੀਕਾ ਵੱਲੋਂ ਯੂਕਰੇਨ ਨੂੰ $1 ਅਰਬ ਅਮਰੀਕੀ ਡਾਲਰ ਦੀ ਹਥਿਆਰ ਸਹਾਇਤਾ ਨੂੰ ਮਨਜ਼ੂਰੀ। ਅਮਰੀਕਾ ਵੱਲੋਂ ਰੂਸ ਯੂਕਰੇਨ ਸੰਘਰਸ਼ ਦੀ ਸ਼ੁਰੂਆਤ ਤੋਂ ਬਾਅਦ ਇੱਕ ਵਾਰ ਦਾ ਸਭ ਤੋਂ ਵੱਡਾ ਹਥਿਆਰ ਪੈਕੇਜ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਵਧੀਆਂ ਮੁਸ਼ਕਲਾਂ। FBI ਨੇ ਸਾਬਕਾ ਰਾਸ਼ਟਰਪਤੀ ਦੇ ਘਰ ਕੀਤੀ ਛਾਪਾਮਾਰੀ। ਟਰੰਪ ਨੇ ਆਪਣੇ ਖਿਲਾਫ ਸਾਜ਼ਿਸ਼ ਦਿੱਤਾ ਕਰਾਰ। ਕੈਨੇਡਾ ਦੇ ਸੂਬੇ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੇ ਜੰਗਲਾਂ ਵਿੱਚ ਲੱਗੀ ਭਿਆਨਕ ਅੱਗ। ਪ੍ਰੀਮੀਅਰ ਐਂਡਰਿਊ ਫਿਊਰੀ ਨੇ ਸੂਬੇ ਵਿੱਚ ਐਮਰਜੈਂਸੀ ਦਾ ਕੀਤਾ ਐਲਾਨ। ontario ਮਿਊਨਿਸਪਲ ਚੋਣਾਂ ਨੂੰ ਲੈ ਕੇ ਰਾਸ਼ਟਰੀ ਸਰਗਰਮੀਆਂ ਜ਼ੋਰਾਂ ਤੇ। ਸਾਬਕਾ MP ਰਮੇਸ਼ ਸੰਘਾ ਨੇ ਵੀ ਬਰੈਂਪਟਨ ਮੇਅਰ ਦੇ ਅਹੁਦੇ ਲਈ ਚੋਣ ਲੜਨ ਦਾ ਕੀਤਾ ਫੈਸਲਾ। ਮੌਜੂਦਾ ਮੇਅਰ ਪੈਟ੍ਰਿਕ ਬਰਾਊਨ ਸਮੇਤ ਹੁਣ ਤੱਕ 6 ਵਿਅਕਤੀਆਂ ਨੇ ਭਰੀ ਨਾਮਜ਼ਦਗੀ। ਬੁਲੇਟਿਨ ਦਾ ਆਗਾਜ਼ ਕਰ ਲੈਂਦੇ ਹਾਂ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਪ੍ਰਸ਼ਾਸਨ ਨੇ ਐਲਾਨ ਕੀਤਾ ਹੈ ਕਿ ਅਮਰੀਕਾ ਯੂਕਰੇਨ ਨੂੰ $1 ਅਰਬ ਅਮਰੀਕੀ ਡਾਲਰ ਦੀ ਵਾਧੂ ਸੁਰੱਖਿਆ ਸਹਾਇਤਾ ਪ੍ਰਦਾਨ ਕਰੇਗਾ। ਰੂਸ ਯੂਕਰੇਨ ਸੰਘਰਸ਼ ਦੀ ਸ਼ੁਰੂਆਤ ਤੋਂ ਬਾਅਦ ਇਹ ਇੱਕ ਵਾਰ ਦਾ ਸਭ ਤੋਂ ਵੱਡਾ ਹਥਿਆਰ ਪੈਕੇਜ ਹੋਏਗਾ। ਰੱਖਿਆ ਵਿਭਾਗ ਦੇ ਇੱਕ ਬਿਆਨ ਦੇ ਮੁਤਾਬਿਕ ਅਗਸਤ 2021 ਦੇ ਬਾਅਦ ਤੋਂ ਰਾਸ਼ਟਰਪਤੀ ਪੈਕੇਜ ਵਿੱਚ 18ਵੀਂ ਕਿਸ਼ਤ ਵਜੋਂ ਹਾਈ ਮੋਬਿਲਿਟੀ ਆਰਟਿਲਰੀ ਰਾਕੇਟ ਪ੍ਰਣਾਲੀਆਂ ਲਈ ਵਾਧੂ 155 ਮਿਲੀਮੀਟਰ ਤੋਪਖਾਨੇ ਦੇ ਗੋਲਾ ਬਾਰੂਦ ਦੇ 75,000 ਰਾਉਂਡ, 120 mm ਮੋਟਰ ਪ੍ਰਣਾਲੀਆਂ ਸ਼ਾਮਿਲ ਨੇ ਅਤੇ 120 mm ਮੋਟਾਰ ਗੋਲਾ ਬਾਰੂਦ ਦੇ 20,000 ਰਾਉਂਡ ਨਾਲ ਹੀ ਨੈਸ਼ਨਲ ਐਡਵਾਂਸਡ ਸਰਫੇਸ ਟੂ 에ਅਰ ਮਿਜ਼ਾਈਲ ਸਿਸਟਮ ਲਈ ਹਥਿਆਰ ਦੇ। ਪੈਂਟਾਗਨ ਦੇ ਮੁਤਾਬਿਕ ਬਾਈਡਨ ਦੇ ਅਹੁਦਾ ਸੰਭਾਲਣ ਤੋਂ ਬਾਅਦ ਹਾਲ ਹੀ ਵਿੱਚ ਐਲਾਨੀ ਗਈ ਸਹਾਇਤਾ ਨੂੰ ਯੂਕਰੇਨ ਨੂੰ ਸੁਰੱਖਿਆ ਸਹਾਇਤਾ ਦੀ ਕੁੱਲ ਅਮਰੀਕੀ ਵਚਨਬੱਧਤਾ ਨੂੰ ਲਗਭਗ $9.8 ਬਿਲੀਅਨ ਤੱਕ ਪਹੁੰਚਾ ਦਿੱਤਾ ਹੈ। ਬ੍ਰਿਟੇਨ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਦੀ ਚੋਣ ਪ੍ਰਕਿਰਿਆ ਜ਼ੋਰਾਂ ਤੇ ਹੈ ਤੇ ਅਮਰੀਕਾ ਸਥਿਤ ਇੱਕ ਭਾਰਤੀ ਸੰਗਠਨ ਨੇ ਭਾਰਤੀ ਮੂਲ ਦੇ ਰਿਸ਼ੀ ਸੁਨਕ ਨੂੰ ਆਪਣਾ ਸਮਰਥਨ ਦਿੱਤਾ ਹੈ, ਜੋ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਅਹੁਦੇ ਦੀ ਦੌੜ ਵਿੱਚ ਸ਼ਾਮਿਲ ਹੈ। ਬ੍ਰਿਟੇਨ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਨਵੇਂ ਨੇਤਾ ਦੀ ਚੋਣ ਕਰਨ ਦੀ ਦੌੜ ਵਿੱਚ ਆਖਰੀ ਦੋ ਉਮੀਦਵਾਰ ਰਿਸ਼ੀ ਸੁਨਕ ਅਤੇ ਲਿਜ਼ ਟਰਸ ਨੇ ਸੋਮਵਾਰ ਨੂੰ ਦੇਸ਼ ਵਿੱਚ ਮਹਿੰਗਾਈ ਨਾਲ ਨਜਿੱਠਣ ਲਈ ਆਪਣੇ ਪ੍ਰਸਤਾਵਾਂ ਤੇ ਬਹਿਸ ਕੀਤੀ। ਕੰਜ਼ਰਵੇਟਿਵ ਪਾਰਟੀ ਦਾ ਨਵਾਂ ਨੇਤਾ ਅਗਲੇ ਮਹੀਨੇ ਦੇ ਸ਼ੁਰੂ ਵਿੱਚ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਦਾ ਅਹੁਦਾ ਵੀ ਸੰਭਾਲੇਗਾ। ਜੇਕਰ ਰਿਸ਼ੀ ਸੁਨਕ ਇਸ ਚੋਣ ਵਿੱਚ ਕਾਮਯਾਬ ਹੋ ਜਾਂਦੇ ਨੇ ਤਾਂ ਉਹ ਬ੍ਰਿਟੇਨ ਦੇ ਭਾਰਤੀ ਮੂਲ ਦੇ ਪਹਿਲੇ ਪ੍ਰਧਾਨ ਮੰਤਰੀ ਬਣ ਸਕਦੇ ਨੇ। ਰਿਪਬਲਿਕਨ ਹਿੰਦੂ ਕੋਲੀਸ਼ਨ RHC ਨੇ ਕਿਹਾ ਕਿ ਯੂਕੇ ਦੇ ਅਗਲੇ ਪ੍ਰਧਾਨ ਮੰਤਰੀ ਵਜੋਂ ਰਿਸ਼ੀ ਸੁਨਕ ਦਾ ਸਮਰਥਨ ਕਰਦੇ ਆ ਕਿਉਂਕਿ ਉਹ ਆਪਣੇ ਮੁੱਲਾਂ ਅਤੇ ਸਿਧਾਂਤਾਂ ਦਾ ਸਮਰਥਨ ਕਰਦੇ ਨੇ। ਇੱਥੇ ਦੱਸ ਦਈਏ ਕਿ RHC ਦੀ ਸਥਾਪਨਾ ਅਮਰੀਕਾ ਵਿੱਚ 2015 ਵਿੱਚ ਹਿੰਦੂ ਅਮਰੀਕਨ ਭਾਈਚਾਰੇ ਅਤੇ ਰਿਪਬਲਿਕਨ ਨੀਤੀ ਨਿਰਮਾਤਾਵਾਂ ਅਤੇ ਨੇਤਾਵਾਂ ਵਿਚਕਾਰ ਇੱਕ ਪੁਲ ਬਣਾਉਣ ਦੇ ਉਦੇਸ਼ ਨਾਲ ਕੀਤੀ ਗਈ ਸੀ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦਾਅਵਾ ਕੀਤਾ ਹੈ ਕਿ ਫਲੋਰੀਡਾ ਵਿੱਚ ਉਹਨਾਂ ਦੇ ਮਾਰ-ਏ-ਲਾਗੋ ਨਿਵਾਸ ਤੇ FBI ਏਜੰਟਾਂ ਨੇ ਛਾਪਾਮਾਰੀ ਕੀਤੀ। ਉਹਨਾਂ ਨੇ ਇਸ ਨੂੰ ਆਪਣੇ ਖਿਲਾਫ ਸਾਜ਼ਿਸ਼ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਸਾਡੇ ਦੇਸ਼ ਲਈ ਇੱਕ ਕਾਲਾ ਦਿਨ ਹੈ ਕਿਉਂਕਿ ਫਲੋਰੀਡਾ ਦੇ ਪਾਮ ਬੀਚ ਵਿੱਚ ਉਹਨਾਂ ਦਾ ਘਰ ਮਾਰ-ਏ-ਲਾਗੋ ਇਸ ਸਮੇਂ FBI ਏਜੰਟਾਂ ਦੇ ਇੱਕ ਵੱਡੇ ਸਮੂਹ ਦੁਆਰਾ ਘੇਰਾਬੰਦੀ, ਛਾਪਾਮਾਰੀ ਅਤੇ ਕਬਜ਼ੇ ਵਿੱਚ ਹੈ। ਡੋਨਾਲਡ ਟਰੰਪ ਨੇ ਲੈਫਟ ਡੈਮੋਕ੍ਰੇਟਸ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹ ਨਹੀਂ ਚਾਹੁੰਦੇ ਨੇ ਕਿ 2024 ਵਿੱਚ ਰਾਸ਼ਟਰਪਤੀ ਚੋਣ ਲੜਨ। ਇਹ ਛਾਪਾਮਾਰੀ ਗੈਰ ਕਾਨੂੰਨੀ ਹੈ, ਨਾਲ ਹੀ ਇਹ ਨਿਆਂ ਪ੍ਰਣਾਲੀ ਦਾ ਇੱਕ ਹਥਿਆਰ ਹੈ। ਨਿਊਜ਼ ਏਜੰਸੀ AFP ਦੇ ਮੁਤਾਬਿਕ FBI ਨੇ ਅਜੇ ਤੱਕ ਛਾਪਾਮਾਰੀ ਦੀ ਪੁਸ਼ਟੀ ਨਹੀਂ ਕੀਤੀ ਹੈ। ਨਾਲ ਹੀ ਛਾਪਾਮਾਰੀ ਦੇ ਕਾਰਨਾਂ ਬਾਰੇ FBI ਵੱਲੋਂ ਕੋਈ ਅਧਿਕਾਰਤ ਬਿਆਨ ਜਾਰੀ ਕੀਤਾ ਗਿਆ ਹੈ। ਅਮਰੀਕੀ ਨਿਆਂ ਵਿਭਾਗ 6 ਜਨਵਰੀ ਨੂੰ ਟਰੰਪ ਸਮਰਥਕਾਂ ਦੀ ਭੀੜ ਦੁਆਰਾ ਅਮਰੀਕੀ ਕੈਪੀਟਲ ਦੇ ਹੋਏ ਹਮਲੇ ਦੀ ਜਾਂਚ ਕਰ ਰਿਹਾ ਹੈ। ਇਹ ਘਟਨਾ ਸਦਨ ਦੀ ਪ੍ਰਤੀਨਿਧ ਕਮੇਟੀ ਦੀ ਜਾਂਚ ਦਾ ਵਿਸ਼ਾ ਹੈ। ਤੇ ਗੱਲ ਕਰੀਏ ਕੈਨੇਡਾ ਵਿੱਚ ਜਲਵਾਯੂ ਪਰਿਵਰਤਨ ਦੀ ਤਾਂ ਜਲਵਾਯੂ ਪਰਿਵਰਤਨ ਕਾਰਨ ਗਰਮੀਆਂ ਦਾ ਉੱਚ ਤਾਪਮਾਨ ਪੂਰੀ ਦੁਨੀਆ ਵਿੱਚ ਕਹਿਰ ਵਰਾ ਰਿਹਾ ਹੈ। ਰਿਪੋਰਟਾਂ ਮੁਤਾਬਿਕ ਕਥਿਤ ਤੌਰ ਤੇ ਕੈਨੇਡਾ ਦੇ ਪੂਰਬੀ ਪ੍ਰਾਂਤ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਆਪਣੀ ਹੁਣ ਤੱਕ ਦੀ ਸਭ ਤੋਂ ਭਿਆਨਕ ਜੰਗਲੀ ਅੱਗ ਦਾ ਸਾਹਮਣਾ ਕਰ ਰਹੇ ਨੇ, ਜੋ ਪਿਛਲੇ 2 ਹਫ਼ਤਿਆਂ ਤੋਂ ਭੜਕ ਰਹੀ ਹੈ। ਇੱਥੇ ਸਥਿਤੀ ਅਜਿਹੀ ਹੋ ਗਈ ਹੈ ਕਿ ਪ੍ਰੀਮੀਅਰ ਐਂਡਰਿਊ ਫਿਊਰੀ ਨੇ ਸੂਬੇ ਵਿੱਚ ਐਮਰਜੈਂਸੀ ਦੀ ਸਥਿਤੀ ਜਾਰੀ ਕੀਤੀ ਹੈ ਅਤੇ ਕਿਹਾ ਕਿ ਪਿਛਲੇ 36 ਘੰਟਿਆਂ ਵਿੱਚ ਚੀਜ਼ਾਂ ਬਹੁਤ ਬਦਲ ਗਈਆਂ ਨੇ। ਕੈਨੇਡੀਅਨ ਅਧਿਕਾਰੀ ਨੇ ਅਜੇ ਤੱਕ ਕਿਸੇ ਵੀ ਨਿਕਾਸੀ ਪ੍ਰੋਗਰਾਮ ਦਾ ਐਲਾਨ ਨਹੀਂ ਕੀਤਾ ਹੈ। ਹਾਲਾਂਕਿ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਜੇਕਰ ਸਥਿਤੀ ਹੋਰ ਚਿੰਤਾਜਨਕ ਬਣ ਜਾਂਦੀ ਹੈ ਤਾਂ ਵਸਨੀਕਾਂ ਨੂੰ ਜਲਦ ਤੋਂ ਜਲਦ
ਘਰ ਛੱਡਣ ਲਈ ਤਿਆਰ ਰਹਿਣ ਦੀ ਲੋੜ ਹੈ। ਜੇਕਰ ਨਿਕਾਸੀ ਦਾ ਹੁਕਮ ਦਿੱਤਾ ਜਾਂਦਾ ਹੈ ਤਾਂ ਕੈਨੇਡਾ ਦੇ ਫੌਜੀ ਕਰਮਚਾਰੀਆਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਨਿਕਾਸੀ ਦੇ ਯਤਨਾਂ ਵਿੱਚ ਮਦਦ ਕਰਨਗੇ। ਨਿਊਫਾਊਂਡਲੈਂਡ ਅਤੇ ਲੈਬਰਾਡੋਰ ਦੇ ਪ੍ਰੀਮੀਅਰ ਐਂਡਰਿਊ ਫਿਊਰੀ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿੱਥੇ ਉਨ੍ਹਾਂ ਵੱਲੋਂ ਆਪਣੇ ਸੂਬੇ ਵਿੱਚ ਜੰਗਲ ਵਿੱਚ ਅੱਗ ਲੱਗਣ ਦੇ ਕਾਰਨਾਂ ਬਾਰੇ ਇੱਕ ਅਪਡੇਟ ਦਿੱਤੀ ਹੈ, ਜਿੱਥੇ ਉਨ੍ਹਾਂ ਕਿਹਾ ਕਿ ਅੱਗ ਦਾ ਸਿੱਧੇ ਤੌਰ ਤੇ ਕੋਈ ਅਜਿਹਾ ਮਾਰਗ ਹੋਣ ਦੀ ਭਵਿੱਖਬਾਣੀ ਨਹੀਂ ਕੀਤੀ ਗਈ ਜੋ ਸਿੱਧੇ ਤੌਰ ਤੇ ਭਾਈਚਾਰਿਆਂ ਨੂੰ ਪ੍ਰਭਾਵਿਤ ਕਰੇਗੀ, ਪਰ ਧੂੰਆਂ ਸਾਡੇ ਸਿਹਤ ਲਈ ਸਭ ਤੋਂ ਵੱਡਾ ਖਤਰਾ ਹੈ। Winds to have changed more aggressively. They are changing, so it's a very dynamic situation, but still the current predictive modeling suggests that there will be a heavy smoke impact on towns of Grand Falls, Windsor and Bishop Falls. So the fire is not directly predicted to have a path that will directly impact the communities, but the smoke is what is the greatest worry for us right now. Is an additional area that we're currently looking at right now. It's the smoke that's the issue. So to your point, we're looking at evacuating and triage and evacuation of medical patients who are in facilities, hospitals, long-term care facilities, personal care homes. But we all know that there are people home with medical problems who aren't admitted to hospital. So we encourage people with lung problems, in particular breathing problems, to really take this seriously and consider evacuating the area, anticipating that wind change and the significant impacts of smoke in that area, in those areas, and throughout systems. So we're looking at securing facilities that aren't in use right now, like schools and other facilities, if there's a greater evacuation. But for those patients who happen to be at a home who are struggling with COPD or other lung problems, we encourage you to reach out to 811 for medical advice, and equally if you have to be displaced. ਓਨਟਾਰੀਓ ਮਿਊਨਿਸਪਲ ਚੋਣਾਂ ਨੂੰ ਲੈ ਕੇ ਰਾਜਨੀਤਿਕ ਹਲਚਲ ਜਾਰੀ ਹੈ। ਇਸ ਚੋਣ ਨੂੰ ਲੈ ਕੇ ਪੰਜਾਬੀਆਂ ਦੀ ਬਹੁਗਿਣਤੀ ਵਾਲੇ ਸ਼ਹਿਰ ਬਰੈਂਪਟਨ ਵਿੱਚ ਵੀ ਕਾਫੀ ਸਰਗਰਮੀਆਂ ਨਜ਼ਰ ਆ ਰਹੀਆਂ ਹਨ। ਸਾਬਕਾ MP ਰਵੇਸ਼ ਸੰਘਾ ਨੇ ਵੀ ਬਰੈਂਪਟਨ ਮੇਅਰ ਦੇ ਅਹੁਦੇ ਲਈ ਚੋਣ ਲੜਨ ਦਾ ਫੈਸਲਾ ਕੀਤਾ ਹੈ। ਸ਼ਹਿਰ ਦੇ ਮੌਜੂਦਾ ਮੇਅਰ ਪੈਟਰਿਕ ਬਰਾਊਨ ਸਮੇਤ ਹੁਣ ਤੱਕ 6 ਵਿਅਕਤੀਆਂ ਨੇ ਉਮੀਦਵਾਰੀ ਭਰੀ ਹੈ, ਜਿਸ ਵਿੱਚ 3 ਚਿਹਰੇ ਸਾਊਥ ਏਸ਼ੀਅਨ ਨੇ। ਉਹਨਾਂ ਦੀ ਸਲਾਹ ਦੇ ਨਾਲ ਮੈਂ ਇਹ ਮਨ ਬਣਾਇਆ ਕਿ ਮੈਨੂੰ ਲੋੜ ਹੈ ਇਸ ਲੜਾਈ ਦੇ ਵਿੱਚ ਕੁੱਦਣ ਦੀ, ਮੈਂ ਇਲੈਕਸ਼ਨ ਦੇ ਵਿੱਚ ਆਵਾਂ। ਤੇ ਇਸੇ ਕਰਕੇ ਅੱਜ ਇਹ ਮੀਟਿੰਗ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਜਿਹਦੇ ਵਿੱਚ ਕਿ ਮੈਂ ਅੱਜ ਡਿਕਲੇਅਰ ਕਰਦਾ ਹਾਂ ਕਿ ਮੈਂ ਬਤੌਰ ਕੈਂਡੀਡੇਟ ਬਰੈਂਪਟਨ ਮੇਅਰ ਇਲੈਕਸ਼ਨ ਮਿਊਨਿਸਪੈਲਿਟੀ ਆਫ ਬਰੈਂਪਟਨ 2020 ਦੇ ਵਿੱਚ ਹਿੱਸੇਦਾਰ ਹਾਂ, as a candidate ਲੜ ਰਿਹਾ ਹਾਂ। Obviously, Doug McCallum has fulfilled his major promises, but he has been very controversial. It really comes down, this election comes down to his style of leadership. But it's going to be difficult for the voters of Surrey to coalesce now around a single alternative when you've got 3 good alternatives in the race. And there are rumors that another former provincial politician might jump into the race as well. Be incumbent upon these candidates opposing Doug McCallum to distinguish themselves from the others, so that they can provide that effective alternative to the voters of Surrey. ਅੰਕੜਿਆਂ ਮੁਤਾਬਿਕ ਕੈਨੇਡਾ ਵਿੱਚ ਹਰੇਕ 6ਵੇਂ ਦਿਨ ਇੱਕ ਔਰਤ ਆਪਣੇ ਜੀਵਨ ਸਾਥੀ ਹੱਥੋਂ ਕਤਲ ਹੋ ਰਹੀ ਹੈ ਅਤੇ ਹੋਰ ਕਮਿਊਨਿਟੀਜ਼ ਦੀ ਤਰ੍ਹਾਂ ਸਾਊਥ ਏਸ਼ੀਅਨ ਭਾਈਚਾਰਾ ਵੀ ਇਸ ਸਮੱਸਿਆ ਨਾਲ ਜੂਝ ਰਿਹਾ ਹੈ। ਬੀਤੇ ਹਫ਼ਤੇ ਐਪਸਫੋਰਡ ਵਿੱਚ ਇੱਕ ਪੰਜਾਬੀ ਔਰਤ ਦੀ ਆਪਣੇ ਪਤੀ ਹੱਥੋਂ ਹੋਏ ਕਥਿਤ ਕਤਲ ਦੀ ਵਾਰਦਾਤ ਨੇ ਇਹ ਮੁੱਦਾ ਇੱਕ ਵਾਰ ਫਿਰ ਉਭਾਰ ਦਿੱਤਾ ਹੈ ਕਿ ਘਰੇਲੂ ਹਿੰਸਾ ਪਿੱਛੇ ਕੀ ਕਾਰਨ ਬਣਦੇ ਨੇ, ਅਜਿਹੇ ਕਤਲਾਂ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ ਅਤੇ ਸਮੁੱਚੇ ਤੌਰ ਤੇ ਇਸ ਸਮੱਸਿਆ ਦਾ ਕੀ ਹੱਲ ਹੋ ਸਕਦਾ ਹੈ। ਪਤਾ ਹੈ ਵੀ ਇਹ ਦੋਵੇਂ ਹੈਗੇ ਸੀਗੇ ਰਿਲੇਸ਼ਨਸ਼ਿਪ ਐਟ ਸਮ ਪੁਆਇੰਟ, ਵੀ ਇਹਨਾਂ ਦਾ ਕਿਸੇ ਟਾਈਮ ਤੇ ਜਿਸ ਹਸਬੈਂਡ ਵਾਈਫ ਦਾ ਸੀਗਾ ਰਿਸ਼ਤਾ, ਤੇ ਉਹਨਾਂ ਦੇ ਹਸਬੈਂਡ ਹੀ ਮੈਂ ਤੁਹਾਨੂੰ ਇਹ ਕਹਿ ਸਕਦਾ ਹਾਂ ਵੀ ਜਿਹੜੇ ਉਹ ਅਰੈਸਟ ਹੋਏ ਆ ਤੇ ਜਿਨ੍ਹਾਂ ਦੇ ਉੱਤੇ ਫਰਸਟ ਡਿਗਰੀ ਮਰਡਰ ਦਾ ਚਾਰਜ ਲੱਗਾ ਆ। ਇਸ ਕੇਸ ਦੇ ਵਿੱਚ ਤੁਸੀਂ ਦੇਖੋ ਉਹਨਾਂ ਦੇ ਬੱਚੇ ਵੀ ਸੀਗੇ ਸ਼ੇਅਰ ਦੋਵਾਂ ਦੇ, ਵੀ 21 ਸਾਲ ਦੇ 16 ਸਾਲ ਦੇ ਬੱਚੇ ਵੀ ਸੀਗੇ, ਉਹ ਵੀ ਅਫੈਕਟਡ ਆ। ਜਿਹੜੇ ਐਕਸਟੈਂਡਡ ਫੈਮਿਲੀ ਮੈਂਬਰਸ ਆ ਉਹ ਵੀ ਸਾਰੇ ਅਫੈਕਟਡ ਆ। ਕਮਿਊਨਿਟੀ ਵੀ ਨੋ ਡਾਊਟ ਸਾਰਿਆਂ ਤੇ ਅਫੈਕਟ ਪਿਆ ਆ। ਹੁਣ ਜੇ ਤੁਸੀਂ ਇੱਕ ਬੰਨਿਆ ਦੇਖਿਓ ਮਦਰ ਨੋ ਮੋਰ, ਵੀ ਮਾਤਾ ਜੀ ਜਿਹੜੇ ਸੀ ਉਹਨਾਂ ਦੇ ਉਹ ਚੱਲ ਵਸੇ ਆ ਇੱਕ ਕਿਸੇ ਦੇ ਐਕਸ਼ਨ ਕਰਕੇ, ਤੇ ਆਪ ਉਹ ਹੁਣ ਜਿਹੜੇ ਇਨਸਾਨ ਉਹਨਾਂ ਦੇ ਚਾਰਜ ਲੱਗਾ ਆ ਉਹ ਵੀ ਉਹਨਾਂ ਦੇ ਫਾਦਰ ਸੀਗੇ, ਉਹ ਵੀ ਹੁਣ ਵੀ ਉਹ ਬੱਚਿਆਂ ਦੇ ਲਈ ਮਾਂ ਵੀ ਨਹੀਂ ਤੇ ਫਾਦਰ ਵੀ ਨਹੀਂ, ਤੇ ਜਿਹੜੇ ਰਿਸ਼ਤੇਦਾਰ ਵੀ ਆ ਉਹਨਾਂ ਦੇ ਲਈ ਵੀ ਸਾਰਿਆਂ ਲਈ ਔਖਾ ਤੇ ਹੁੰਦਾ ਹੀ ਹੈ। ਕਮਲਜੀਤ ਸੰਧੂ ਜਿਹੜੇ ਕੰਮ ਕਰਦੇ ਸੀ ਰਾਇਲ ਬੈਂਕ ਦੇ ਵਿੱਚ ਐਬਸਟਰ ਦੇ ਵਿੱਚ, ਬਹੁਤ ਜੈਂਟਲ ਆਮ
ਤੀਮਿਆਂ ਵਾਂਗੂ ਸੀਗੇ, ਬੜੇ ਪ੍ਰੋਫੈਸ਼ਨਲ ਸੀਗੇ, ਕੰਮ ਤੇ ਬੜੇ ਹਲੀਮੀ ਨਾਲ ਗੱਲ ਕਰਦੇ ਸੀ, ਹਿਊਮਿਲਿਟੀ ਨਾਲ ਗੱਲ ਕਰਦੇ ਸੀ। ਤੇ ਇਹ ਬੜਾ ਸ਼ੌਕ ਲੱਗਦਾ ਸਿਸਟਮ ਨੂੰ ਕਿ ਪਾਲ ਪੋਸ ਕੇ ਵੱਡੇ ਕਰਕੇ ਇਸ ਥਾਂ ਤੇ ਖੜੇ ਕਰਕੇ ਕਮਿਊਨਿਟੀ ਵਿੱਚ ਕੰਮ ਕਰਦੇ ਹੋਏ ਲੋਕਾਂ ਦਾ ਵੀ ਇਹ ਹਾਲ ਹੋ ਰਿਹਾ। ਸੋ ਕੋਈ ਪ੍ਰੋਟੈਕਸ਼ਨ ਨਹੀਂ ਗੀ ਜੀ। ਆਈ ਐਮ ਸੌਰੀ ਟੂ ਸੇ nobody is immune from this। ਕਿਸੇ ਕਿਤੇ ਵੀ ਹੋ ਸਕਦਾ ਹੈ। ਇੰਟੀਮੇਟ ਪਾਰਟਨਰ ਵਾਇਲੈਂਸ ਇੰਨੀ ਵੱਡੀ ਪ੍ਰੋਬਲਮ ਹੈ ਕਿ ਅਸੀਂ ਕਹਿ ਨਹੀਂ ਸਕਦੇ ਕਿ ਮੈਂ ਜਾਂ ਮੇਰੇ ਬੱਚੇ ਜਾਂ ਮੇਰੀ ਡਾਟਰ ਨਾਲ ਇਸ ਤੋਂ ਇਮਿਊਨ ਹੋ ਸਕਦੇ ਆ। ਅਫਸੋਸ ਵਾਲੀ ਗੱਲ ਇਹ ਆ ਕਿ ਇਹੋ ਸਿਰਫ ਇੱਕ ਕੇਸ ਸੀਗਾ ਬੰਗਾਲੀ ਦਾ। ਉਸ ਤੋਂ ਬਾਅਦ ਤੁਹਾਨੂੰ ਯਾਦ ਹੋਊਗਾ ਬਹੁਤ ਸਾਰੇ ਕੇਸਿਸ ਅੱਗੇ ਪਿੱਛੇ ਆਏ ਜਿੱਥੇ ਕਿ ਸਾਡੀਆਂ ਸਾਊਥ ਏਸ਼ੀਅਨ ਔਰਤਾਂ ਆਪਣੇ ਹਸਬੈਂਡ ਦੇ ਹੱਥੀਂ ਬੜੇ ਬਰੂਟਲ ਢੰਗ ਦੇ ਨਾਲ ਮਾਰੀਆਂ ਗਈਆਂ। ਥੋੜਾ ਜਿਹਾ ਵਕਤ ਗੁਜ਼ਰ ਗਿਆ, ਚਲੋ ਇਸ ਤਰ੍ਹਾਂ ਦੇ ਕੇਸਿਸ ਸਾਹਮਣੇ ਨਹੀਂ ਆਏ, ਲੇਕਿਨ ਹੁਣ ਤੁਸੀਂ ਦੇਖੋਗੇ ਹੁਣ ਇਹੋ ਹੀ ਇਨਸੀਡੈਂਟ ਐਬਸਫੋਰਡ ਦੇ ਵਿੱਚ ਅਸੀਂ ਫੇਰ ਸੁਣਿਆ। ਸੋ ਸਵਾਲ ਇਹ ਉੱਠਦਾ ਕਿ ਅਸੀਂ ਕੀ ਕਰੀਏ, ਕੀ ਕਰ ਸਕਦੇ ਹਾਂ। ਹੁਣ ਡਰ ਇਹ ਹੈਗਾ ਕਿ ਉਹਦੀ ਸੁਰੱਖਿਆ ਕਿੱਦਾਂ ਰਹੇਗੀ, ਉਹਦੀ ਬੱਚੀ ਦੀ, ਉਹਦੀ ਫੈਮਿਲੀ ਦੀ, ਕੀ ਪਤਾ ਉਹਦੇ ਵਿੱਚ ਮਨ ਵਿੱਚ ਕੀ ਹੈਗਾ, ਹਾਲੇ ਤੱਕ ਸਾਨੂੰ ਨਹੀਂ ਪਤਾ। ਤੇ ਪੈਰੋਲ ਤਾਂ ਮਿਲ ਗਿਆ ਪਰ ਪੁਲਿਸ ਜਾਂ ਪੈਰੋਲ ਸਿਸਟਮ ਨੂੰ ਬਹੁਤ ਦੇਖਣਾ ਪੈਣਾ ਕਿ ਉਹ ਕੰਟਰੋਲ ਵਿੱਚ ਰਵੇ ਤੇ ਉਹ ਕਿਸੇ ਨੂੰ ਮਿਲੇ ਨਾ, ਜਾਂ ਉਹਨੇ ਆਪਣੇ ਵਿੱਚ ਕੋਈ ਚੇਂਜ ਆਈ ਹੈ ਉਹਦੇ ਵਿੱਚ। ਸਭ ਦੇ ਮਨ ਵਿੱਚ ਇਹੀ ਡਰ ਹੈ। ਤੇ ਦੂਸਰਾ ਸਾਨੂੰ ਲੱਗਦਾ ਕਿ ਸਿਸਟਮ ਸਾਨੂੰ ਫੇਲ ਕਰ ਰਿਹਾ ਕਿਉਂਕਿ ਇਸ ਬੰਦੇ ਨੇ ਇੰਨਾ ਹੀਨਸ ਕ੍ਰਾਈਮ ਕੀਤਾ ਤੇ ਆਪਣੀ ਵਾਈਫ ਦੀ ਜਾਨ ਲੈਣੀ, ਉਹ ਪ੍ਰੈਗਨੈਂਟ ਸੀਗੀ। ਤੁਸੀਂ ਫੇਅਰਨੈਸ ਲੈਵਲ ਤੋਂ ਦੇਖੋ, ਇਦਾਂ ਨਹੀਂ ਲੱਗਦਾ ਕਿ ਕਿਸੇ ਇਨਸਾਨ ਨੂੰ ਹੱਕ ਹੋਣਾ ਚਾਹੀਦਾ ਕਿ ਉਹ ਕਮਿਊਨਿਟੀ ਦੇ ਵਿੱਚ ਤੁਰਿਆ ਫਿਰੇ ਜਦੋਂ ਕਿ ਇੰਨੇ ਜਣੇ ਫੈਮਲੀਜ਼ ਇੰਡੀਵਿਜੂਅਲਸ ਇੰਪੈਕਟ ਹੋਏ ਆ। ਲੇਕਿਨ ਸੇਮ ਬ੍ਰੈਥ ਦੇ ਵਿੱਚ ਜਿਹੜਾ ਆਪਣਾ ਜਸਟਿਸ ਸਿਸਟਮ ਹੈ, ਜੇ ਅਸੀਂ ਉਹਦੇ ਵਿੱਚ ਬਿਲੀਵ ਕਰਦੇ ਹਾਂ ਤੇ ਸੋ ਇਹ ਪ੍ਰੋਸੀਜਰਲ ਲੈਵਲ ਤੇ ਇਹੋ ਡਿਸੀਜਨ ਲਿੱਤੀ ਗਈ ਹੈ। ਸੋ naturally mere mixed emotions. Anybody who gets convicted of murder is on lifetime parole. The only thing here is that you have eligibility after a specified number of years, but anyone who's convicted of murder is under the supervision of the parole board for the rest of that person's life. So if that person can be brought back at any time into the criminal justice system, if that person does something wrong, even such as impaired driving or common assault. ਪੰਜਾਬ ਤੋਂ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਕੈਨੇਡਾ ਪੜ੍ਹਨ ਆਏ ਇੱਕ ਨੌਜਵਾਨ ਦਾ ਕੁਝ ਦਿਨ ਪਹਿਲਾਂ ਬਰੈਂਪਟਨ ਵਿੱਚ ਕਤਲ ਕਰ ਦਿੱਤਾ ਗਿਆ। ਇਸ ਕਤਲ ਦੇ ਦੋਸ਼ ਉਸਦੇ ਹੀ ਸਾਥੀ ਅਤੇ ਨਾਲ ਰਹਿੰਦੇ ਇੱਕ ਦੋਸਤ ਉੱਪਰ ਲੱਗੇ ਨੇ। ਪੁਲਿਸ ਨੇ ਸ਼ੱਕੀ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਅਤੇ ਉਸ ਉੱਪਰ ਪਹਿਲੀ ਡਿਗਰੀ ਕਤਲ ਦੇ ਆਰੋਪ ਲਗਾਏ। ਪੁਲਿਸ ਨੇ ਸਾਨੂੰ ਥੋੜਾ ਦੱਸਿਆ ਕਿ ਲਖਵੀਰ ਨੇ ਕਾਲ ਕੀਤੀ, ਲਖਵੀਰ ਦੇ ਫੋਨ ਤੋਂ ਕਾਲ ਆਈ ਹੈ ਕਿ ਮੈਨੂੰ ਮੇਰੇ ਨਾਲ ਦੇ ਤੋਂ ਖਤਰਾ ਹੈ। ਜਸਟ ਫਿਰ ਪੁਲਿਸ ਨੇ ਜਸਟ ਲੋਕੇਸ਼ਨਾਂ ਟਰੇਸ ਕਰਕੇ ਜਦੋਂ ਇੱਥੇ ਪਹੁੰਚੀ ਤਾਂ ਲਖਵੀਰ ਦੇ ਬਸ ਵਿਦਿਨ 2 or 3 ਮਿੰਟਸ ਕਿ ਘਰ ਦੇ ਬੈਕ ਸਾਈਡ ਤੋਂ ਸਵੀਮਿੰਗ ਪੂਲ ਤੋਂ ਇੱਕ ਰੈਂਚ ਮਿਲਿਆ ਤੇ ਰੈਂਚ ਤੋਂ ਫਿੰਗਰਪ੍ਰਿੰਟ ਲਏ ਨੇ ਉਹਨਾਂ ਨੇ, ਤਾਂ ਕੋਈ ਨਾਲ ਦਾ ਮੁੰਡਾ ਸੀਗਾ। ਜਿਆਦਾ ਭੋਲਾ ਸੀ, ਉਹ ਕੋਈ ਲੱਭਣ ਵਾਸਤੇ ਤੈਨੂੰ ਆਇਆ ਸੀਗਾ ਤੇ ਮੁੜ ਕੇ ਲੱਭ ਗਿਆ ਸੀ। ਕਹਿੰਦਾ ਹੁਣ ਮੈਨੂੰ ਇੱਕ ਵਾਰ ਗੱਲ ਹੋਈ ਸੀ, ਕਹਿੰਦਾ ਮੈਂ ਬਹੁਤ ਖੁਸ਼ ਹਾਂ, ਨਹੀਂ ਕਹਿੰਦੇ ਮਾਪਿਆਂ ਨੇ ਮੁੰਡਾ ਲੱਭ ਗਿਆ ਤੇ ਮੈਂ ਹੁਣ ਮੁੜ ਜਾਣਾ। ਕਹਿੰਦਾ ਵਾਪਸ ਮੇਰੀ ਵਾਪਸੀ, ਕਹਿੰਦਾ ਮੈਂ ਗੱਡੀ ਆਪਣੀ ਲੈ ਕੇ ਮੈਂ ਵਾਪਸ ਚਲ ਜਾਣਾ ਆ। ਪੇਰੈਂਟਸ ਦਾ ਆਪਾਂ ਅਪਲਾਈ ਕਰਨਾ ਹੈ ਬਟ ਸਾਡੇ ਕੋਲੇ ਪੁਲਿਸ ਸਾਨੂੰ ਕੋਈ ਪ੍ਰੂਫ ਵੀ ਨਹੀਂ ਦੇ ਰਹੀ ਕਿ ਲਖਵੀਰ ਡੈਡ ਆ। ਪਹਿਲਾਂ ਕਹਿੰਦੇ ਸੀਗੇ ਕਿ ਇਨਵੈਸਟੀਗੇਸ਼ਨ ਆਫੀਸਰ ਕਹਿੰਦਾ ਸੀਗਾ ਕਿ ਆਪਾਂ ਜਦੋਂ ਲਖਵੀਰ ਦੀ ਜ਼ੂਮ ਤੇ ਆਪਾਂ ਤੁਹਾਨੂੰ ਫੋਟੋ ਦਿਖਾ ਦਾਂਗੇ ਡੈਡ ਦੀ, ਤਾਂ ਉਸ ਤੋਂ ਬਾਅਦ ਤੁਹਾਨੂੰ ਇੱਕ ਡਾਕੂਮੈਂਟ ਦੇ ਦਾਂਗੇ। ਉਸ ਤੋਂ ਬਾਅਦ ਉਹਨਾਂ ਨੇ ਆਪਾਂ ਨੂੰ ਕੁਝ ਨਹੀਂ ਦਿੱਤਾ। ਜ਼ੂਮ ਤੇ ਸਾਨੂੰ ਨਹੀਂ ਸਾਡੇ ਲੱਕੀ ਦੀ ਸ਼ਨਾਖਤ ਕਰਨ ਬਾਰੇ ਦੱਸਿਆ ਸੀਗਾ ਲਖਵੀਰ ਬਾਰੇ ਕਿ ਤੁਹਾਡਾ ਬ੍ਰਦਰ ਹੈ, ਤਾਂ ਉੱਥੇ ਸੀ ਪਛਾਣਿਆ ਉਹਨੂੰ ਡੈਥ ਬੋਡੀ ਦਾ। ਇੱਕ ਤਾਂ ਜਿਹੜੇ ਸਰਟੀਫਿਕੇਟ ਵਗੈਰਾ ਜੋ ਪੁਲਿਸ ਨੇ ਇਸ਼ੂ ਮਤਲਬ ਕਿ ਉਹ ਦੇਣਾ ਸੀ ਦਸਤਾਵੇਜ਼ ਜਿਹੜਾ ਸਾਨੂੰ ਉੱਥੇ ਕੰਫਰਮ ਕਰੇ ਕਿ ਇਹ ਲਖਵੀਰ ਦੀ ਡੈਥ ਹੋਈ ਹੈ ਤੇ ਸਾਨੂੰ ਉਹ ਚਾਹੀਦਾ ਇੱਕ ਤਾਂ ਜੀ। ਉਹਦੇ ਥਰੂ ਹੀ ਵੀਜ਼ਾ ਲੱਗ ਸਕਦਾ ਕਿਉਂਕਿ ਉਹ ਕੋਈ ਪ੍ਰੂਫ ਨਹੀਂ ਮਿਲਦਾ ਪਿਆ ਇਸ ਟਾਈਮ। ਤੇ ਅਸੀਂ ਕਾਫੀ ਵਾਰ ਈਮੇਲ ਵੀ ਕੀਤੀ ਹੈ ਤੇ ਉਹ ਨਹੀਂ ਕਿਹਾ ਸੀ ਕਿ ਸਾਨੂੰ ਅਸੀਂ ਲੇਟ ਹੋ ਗਏ ਤੁਹਾਨੂੰ ਭੇਜਾਂਗੇ, ਬਟ ਹਜੇ ਤੱਕ ਨਹੀਂ ਆਇਆ। ਅੱਜ ਵੀ ਵੇਟ ਕਰਦੇ ਸੀ ਤੇ ਨਹੀਂ ਆਇਆ ਪਿਆ। ਉਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਫਿਰ ਵੀ ਮੋਮ ਡੈਡ ਵੀ ਟੈਨਸ਼ਨ 'ਚ ਨੇ ਉੱਥੇ ਇੰਡੀਆ ਵੀ ਸਾਰਾ ਕੁਝ, ਤਾਂ ਵੀ ਚਲੋ ਜਿਹੜਾ ਭਾਣਾ ਸੀ ਰੱਬ ਦਾ ਉਹਦਾ ਵਰਤ ਗਿਆ ਹੁਣ ਤੇ ਜਲਦੀ ਸਾਨੂੰ ਇਹ ਆ ਕਿ ਉਹਦੀ ਆਤਮਾ ਨੂੰ ਸ਼ਾਂਤੀ ਦੇਣ ਲਈ ਉਹਦਾ ਸੰਸਕਾਰ ਕੀਤਾ ਜਾਵੇ ਛੇਤੀ। ਸਾਨੂੰ ਤਾਂ ਇਹੀ ਹੈ ਜੀ ਬਸ। ਤੇ ਘਰਾਂ 'ਚ ਜਵਾਨ ਪੁੱਤ ਜਾਂਦੇ ਉਹਨਾਂ ਦੇ ਮਾਹੌਲ ਤਾਂ ਕੀ ਹੁੰਦਾ ਤੁਹਾਨੂੰ ਪਤਾ ਹੀ ਹੈ, ਸਾਰੀ ਦੁਨੀਆ ਨੂੰ ਪਤਾ ਇਸ ਗੱਲ ਦਾ ਤਾਂ ਨਾ ਜੀ। ਦੁੱਖ ਤਾਂ ਲਗਭਗ ਦੁਨੀਆ ਦੇ ਹਰੇਕ ਬੰਦੇ ਦੇ ਘਰੇ ਦੁੱਖ ਤਾਂ ਆਉਂਦਾ ਇੱਕ ਤਾਂ ਇੱਕ ਦਿਨ ਆਉਣਾ ਹਰੇਕ ਦੇ ਹੁੰਦਾ ਹੀ ਆ, ਪਰ ਨਾ ਆਵੇ ਤਾਂ ਵਧੀਆ ਗੱਲ ਆ। ਉਹ ਹਾਲਾਤ ਇੱਦਾਂ ਕਿ ਮੰਮੀ ਜੀ ਬਹੁਤ ਮੇਰੇ ਪਹਿਲਾਂ ਵੀ ਬਹੁਤ ਬਿਮਾਰ ਸੀਗੇ, ਤੁਰ ਫਿਰ ਵੀ ਨਹੀਂ ਸਕਦੇ ਕਿ ਬਹੁਤ ਜਿਹੜੀ ਮੰਜੇ ਤੇ ਥੋੜੇ ਜਿਹੇ ਤੇ
ਬਸ ਇਦਾਂ ਹੀ ਆ ਜੀ। ਹਾਲਾਤ ਜਿਹੜੇ ਸੀਗੇ, ਹਾਲਾਤਾਂ ਦੇ ਨਾਲ ਤਾਂ ਲੜਨ ਵਾਸਤੇ ਬੰਦਾ ਨਿਆਣੇ ਨੂੰ ਬਾਹਰ ਭੇਜਿਆ ਸੀ, ਪਰ ਉਹ ਹਾਲਾਤ ਤੇ ਹਾਲਾਤਾਂ ਨੇ ਉਹਨੂੰ ਖਾ ਲਿਆ। ਐਕਚੁਅਲੀ ਮੈਨੂੰ ਤਾਂ ਕਿਉਂਕਿ ਮੈਂ ਉਹਨੂੰ ਦੇਖਿਆ ਉਹ ਕਿੱਦਾਂ ਦੀ ਫੈਮਿਲੀ ਤੋਂ ਬਿਲੋਂਗ ਕਰਦਾ ਸੀਗਾ ਐਂਡ ਉਹ ਕਿੰਨਾ ਹਾਰਡ ਵਰਕਿੰਗ ਸੀਗਾ। ਜਦੋਂ ਮੈਂ ਸੁਣਿਆ ਇਹ ਗੱਲ ਤਾਂ ਮਤਲਬ ਕਿ 2 ਦਿਨ ਤਾਂ ਮੈਨੂੰ ਕੁਝ ਪਤਾ ਹੀ ਨਹੀਂ ਚੱਲ ਰਿਹਾ ਸੀ ਕਿ ਇਹ ਕੀ ਹੋ ਗਿਆ ਜਾਂ ਕਿਉਂ ਹੋ ਗਿਆ। ਬ੍ਰਿਟਿਸ਼ ਕੋਲੰਬੀਆ ਵਿੱਚ ਆਮ ਲੋਕਾਂ ਲਈ ਫੈਮਿਲੀ ਡਾਕਟਰ ਦੀ ਘਾਟ ਇੱਕ ਅਜਿਹੀ ਗੰਭੀਰ ਸਮੱਸਿਆ ਬਣ ਚੁੱਕੀ ਹੈ ਕਿ ਇੱਕ ਬਜ਼ੁਰਗ ਜੋੜੇ ਨੂੰ ਡਾਕਟਰ ਲੱਭਣ ਲਈ ਅਨੋਖਾ ਤਰੀਕਾ ਅਪਣਾਉਣ ਲਈ ਮਜਬੂਰ ਹੋਣਾ ਪਿਆ। ਵੈਨਕੂਵਰ ਆਈਲੈਂਡ ਨਿਵਾਸੀ ਇਸ ਜੋੜੇ ਦਾ ਕਹਿਣਾ ਹੈ ਕਿ ਉਹਨਾਂ ਦਾ ਫੈਮਿਲੀ ਡਾਕਟਰ ਪਿਛਲੇ ਸਾਲ ਰਿਟਾਇਰ ਹੋ ਗਿਆ ਸੀ, ਜਿਸ ਕਾਰਨ ਉਹਨਾਂ ਨੂੰ ਸਿਰਫ ਡਾਕਟਰ ਦੀ ਹੀ ਘਾਟ ਨਹੀਂ ਬਲਕਿ ਪ੍ਰਸਕ੍ਰਿਪਸ਼ਨ ਰੀਫਿਲ ਕਰਨ ਲਈ ਵਾਕ ਇਨ ਕਲੀਨਿਕ ਦੇ ਅਪਾਇੰਟਮੈਂਟ ਲੈਣ ਲਈ ਵੀ ਮੁਸ਼ਕਿਲ ਆਉਂਦੀ ਰਹੀ ਹੈ। ਇਸ ਜੋੜੇ ਲਈ ਆਖਰੀ ਹੱਲ ਇੱਕ ਅਖਬਾਰ ਵਿੱਚ ਇਸ਼ਤਿਹਾਰ ਦੇਣਾ ਸੀ, ਪਰ BC ਦੇ ਪ੍ਰੀਮੀਅਰ ਜੌਨ ਹੋਰਗਨ ਦਾ ਕਹਿਣਾ ਹੈ ਕਿ ਹੈਲਥ ਕੇਅਰ ਸਿਸਟਮ ਵਿੱਚ ਸੁਧਾਰ ਲਈ ਸੂਬਿਆਂ ਨੂੰ ਫੈਡਰਲ ਸਰਕਾਰ ਵੱਲੋਂ ਵਧੇਰੇ ਫੰਡਿੰਗ ਦੀ ਫੌਰੀ ਲੋੜ ਹੈ। Maybe I'll take out an ad in the paper. I don't know. I suspect we're going to do that anyway. But I've been pretty candid with the federal government about this, as have my colleagues. Again, this isn't a question of partisanship. It's not a question of a region. It's the whole country. I felt ashamed that my whole life has been in public service, that I had to make Michael so vulnerable to put his name in the paper and say that we need help, to plead for help. Very frustrated for everyone that we are all faced with such an inadequate medical system. I went to bed that night in tears, feeling like I was letting Michael down, that if I can't help Michael, nobody can help Michael, that it's my responsibility. And I woke up in the morning saying to myself, I have to go public. I have to put out a plea. And my plea was the hope that there would be a compassionate doctor out there who would see it and would say, I can squeeze one more person into my practice. My first objective was to get the prescriptions from anybody. Broke the back of my ability to cope. And one of them was the pharmacy calling to say that all 9 of Michael's prescriptions had run out and that I needed a doctor to re-prescribe them. They're very serious. A couple of them are for anti-seizure medication. A couple of them are heart-related. He's had a pacemaker put in. And I panicked at first, and then I thought, well, TELUS can do that. So I called TELUS, and the second blow to my gut was TELUS had no appointments in the foreseeable future. This is not acceptable. We have got to do better, and the pressure is now on for our government partners to really deliver solutions. There are many patients with chronic conditions, mental health conditions, people that need a prescription renewal or have long-term concerns or dealing with cancer and heart disease, and that these healthcare system issues are definitely negatively impacting them and their outcomes. The good news is that the family has found the prescription that they require. I would suggest that there are a whole bunch of other families that are scrambling to try and find access to primary care using whatever means they have at their disposal, friends and family. That's usually how these things happen. But the challenge is a personnel challenge. We don't have enough people. And you can't change that in a weekend. You need to change that over time. So many people can't do that. They don't have the wherewithal. They don't have the education. They don't have the money. They can't speak for themselves. So who is speaking for them? ਸੰਯੁਕਤ ਰਾਸ਼ਟਰ ਦੇ ਫੂਡ ਐਂਡ ਐਗਰੀਕਲਚਰ ਆਰਗੇਨਾਈਜੇਸ਼ਨ ਵੱਲੋਂ ਜਾਰੀ ਕੀਤੀ ਗਈ ਇੱਕ ਰਿਪੋਰਟ ਮੁਤਾਬਿਕ ਵਿਸ਼ਵ ਖੁਰਾਕ ਵਸਤੂਆਂ ਦੀਆਂ ਕੀਮਤਾਂ ਲਈ ਬੈਂਚਮਾਰਕ ਜੁਲਾਈ ਵਿੱਚ ਮਹੱਤਵਪੂਰਨ ਤੌਰ ਤੇ ਘਟਿਆ ਹੈ। ਮੁੱਖ ਅਨਾਜ ਅਤੇ ਬਨਸਪਤੀ ਤੇਲ ਦੀਆਂ ਕੀਮਤਾਂ ਵਿੱਚ 2 ਅੰਕ ਫੀਸਦ ਦੀ ਗਿਰਾਵਟ ਦਰਜ ਕੀਤੀ ਗਈ ਹੈ। ਫੂਡ ਪ੍ਰਾਈਸ ਇੰਡੈਕਸ ਜੁਲਾਈ ਵਿੱਚ ਔਸਤਨ 140.9 ਪੁਆਇੰਟ, ਜੂਨ ਤੋਂ 8.9% ਹੇਠਾਂ ਸਾਲ ਦੇ ਸ਼ੁਰੂ ਵਿੱਚ ਸਰਵ ਸਮੇਂ ਦੇ ਉੱਚੇ ਪੱਧਰ ਨੂੰ ਛੂਹਣ ਤੋਂ ਬਾਅਦ ਲਗਾਤਾਰ ਚੌਥੀ ਮਾਸਿਕ ਗਿਰਾਵਟ ਨੂੰ ਦਰਸਾਉਂਦਾ ਹੈ। After reaching an all-time high in March of this year, since the FAO began publishing monthly figures in January 1990. This decline was the steepest monthly fall in the index since October 2008. The vegetable oil index registered the sharpest decline, dropping by 19.2%, followed by the cereal price index by 11.5%. All other 3 categories in the index, sugar, dairy, and meat,
also declined, but to a lesser extent. Despite all the declines, the overall index was down by only 12% from its peak reached in March this year, and it's exceeded its value in July 2021 by 13%. So still, prices are at a high level, higher than July in the percentage I mentioned before. What are the key drivers of the decline that we see in July 2022? First, vegetable oils fell to a 10-month low amid declines across all key vegetable oil prices, with the palm oil price decline triggered by the prospect of ample export availabilities from Indonesia, while soy, rapeseed, and sunflower oil prices fell mainly on subdued demand, a result of the demand rationing due to the high prices prevail. Prices across all key cereals types also fell, reflecting the combination of factors, including the imminent resumption of grain export from Ukraine following the agreement reached between Ukraine and the Russian Federation to unlock Ukraine's main Black Sea ports, which you already have heard also today of the progress, and increased seasonal availability also from ongoing wheat harvests in the Northern Hemisphere, and rising seasonal supplies from Argentina and Brazil led to maize price to decline, while spillover effects from weak wheat prices affected sorghum and barley quotations. Rice price also declined, which is excellent news, was influenced by inconsistent demand and currency movements in the major exporters. Sugar price also fell to a 5-month low on concerns of demand prospects due to the expectations of further slowdowns of global economy in 2022 and weakening of the Brazilian real against the United States dollar, and increased export availability from key producing regions, mainly Brazil and India. Dairy prices weakened, mainly reflecting lackluster market activities in Europe, not uncommon during the summer holidays. Despite the decline, prices remain high due to tight global supplies from both Europe and Oceania. And meat prices also fell the least, as price declines in bovine, pig, and ovine meats were compensated by increased poultry meat prices, which reached an all-time high amid high global demand and tight supplies. So the decline from very high food commodity prices is welcome, but many uncertainties remain, including still high fertilizer prices that impact farmers' livelihoods and future production prospects for the next year, and the global economic outlook and currency movements, all of which pose ongoing constraints for the global food security. ਐਤਵਾਰ ਸਵੇਰੇ ਸੈਂਟਰ ਸਕਾਬਰੋ ਵਿੱਚ ਮੋਟਰਸਾਈਕਲ ਵੱਲੋਂ ਪੈਦਲ ਜਾ ਰਹੇ ਵਿਅਕਤੀ ਨੂੰ ਟੱਕਰ ਮਾਰੇ ਜਾਣ ਕਾਰਨ ਦੋਵੇਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਟੋਰਾਂਟੋ ਪੈਰਾਮੈਡਿਕਸ ਨੇ ਦੱਸਿਆ ਕਿ ਉਹਨਾਂ ਨੂੰ ਤੜਕੇ ਮੈਰੀਅਨ ਰੋਡ ਤੇ ਕਰਵੇਟ ਐਵਨਿਊ ਦਰਮਿਆਨ ਕੈਨੇਡੀ ਰੋਡ ਉੱਤੇ ਹਾਦਸੇ ਦੀ ਖਬਰ ਦੇ ਕੇ ਸੱਦਿਆ ਗਿਆ। ਟੋਰਾਂਟੋ ਪੁਲਿਸ ਸਰਜੈਂਟ ਨੇ ਦੱਸਿਆ ਕਿ ਕੈਨੇਡਾ ਐਵਨਿਊ ਤੇ ਮੈਰੀਅਨ ਰੋਡ ਦੇ ਲਾਂਘੇ ਦੇ ਉੱਤਰ ਵਾਲੇ ਪਾਸਿਓਂ ਇੱਕ 64 ਸਾਲਾ ਵਿਅਕਤੀ ਸੜਕ ਪਾਰ ਕਰ ਰਿਹਾ ਸੀ, ਜਦੋਂ ਕੈਨੇਡਾ ਦੇ ਦੱਖਣੀ ਵੱਲ ਮੋਟਰਸਾਈਕਲ ਉੱਤੇ ਜਾ ਰਹੇ 31 ਸਾਲਾ ਵਿਅਕਤੀ ਨੇ ਉਸ ਨੂੰ ਟੱਕਰ ਮਾਰ ਦਿੱਤੀ। ਮੋਟਰਸਾਈਕਲਿਸਟ ਦੇ ਚਿਹਰੇ ਤੇ ਕਾਲਰ ਬੋਨ ਆਦਿ ਉੱਤੇ ਸੱਟਾਂ ਲੱਗੀਆਂ ਦੱਸੀਆਂ ਜਾਂਦੀਆਂ ਨੇ ਅਤੇ ਉਹ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ, ਜਦਕਿ ਪੈਦਲ ਜਾ ਰਹੇ ਵਿਅਕਤੀ ਦੀ ਹਾਲਤ ਵੀ ਨਾਜ਼ੁਕ ਦੱਸੀ ਜਾਂਦੀ ਹੈ ਤੇ ਉਸ ਨੂੰ ਵੀ ਟਰਾਮਾ ਸੈਂਟਰ ਲਿਜਾਇਆ ਗਿਆ। ਫਿਲਹਾਲ ਵਰਲਡ ਨਿਊਜ਼ ਖਬਰਾਂ ਦੇ ਇਸ ਬੁਲੇਟਿਨ 'ਚ ਨਹੀਂ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੰਡੀਗੜ੍ਹ ਟਾਈਮ ਟੀਵੀ ਤੇ। ਧੰਨਵਾਦ।